नहीं पहले तो किसी बिल्डिंग बिच कदी किते कदी किते किसी फुटपाथ ते चल जाना कदी दरख्तां थल्ले सो जाना रात नूं दिन रोटी पानी छकना छां लभनी गर्म धुप बड़ी उठ ड्राइवर जॉब सी 2 महीने उहदी गड्डी चलाई आ ते उहदा मैनूं कोई पैसा नहीं दित्ता। सब तो पहला एक पाकिस्तानी वीर सीगा उन्हें पूछा कि मैं वीडियो रिकॉर्ड कर सकदा मैं इहनूं अपलोड करूँगा। मैं एक संदेश जरूर देना चाहना भी ये वीर ही अपने जिन्हों की वीडियो वायरल हो गई हो सकता कई यहोजे होर भी उत्थे जिहड़े विचारे साढ़े परदेसां दे विच रुलदे होण नज़र आउंदे होण। कोरोना महामारी के कारण जिथे भारत के हर व्यक्ति को मुश्किल समय का सामना करना पड़ा उथे विदेशों में रहते भारतीय अगे भी काफ़ी मुश्किल दौर चल रहा। पिछले दिन एक पाकिस्तानी नौजवान वालों दुबई की एक वीडियो वायरल की गई जिस विच पंजाब के 2 व्यक्ति गुरदीप सिंह जिला गुरदासपुर और चरणजीत सिंह जिला कपूरथला की हालत इन्नी ज़्यादा खराब हो चुकी थी कि दोवों को ना तो पहनने लिए कपड़े सन और ना ही रच के रोटी खाने लिए पैसे। जब यह वीडियो भारत पहुंची तो भारतीय मीडिया ने इसनों प्रमुखता के नाल दिखाया जिस तों बाद दुबई की समाज सेवी संस्था PCT ह्यूमैनिटी ने तुरंत इन्हां दोनों के कोल पहुँच के इन्हां नूं अपने नाल ले जाके भरपेट खाना दिता कपड़े और सेहत सुविधावां भी मुहैया करवाइया। सुनो ये सारी कहानी पीड़ित की जुबानी। मेरा वीजा सीगा जी ये साढ़े पिंड दे नाल ही लागे पिंड है रामगढ़ उत्थे दा मुंडा मेरे कोल काम सिखिया ही MS3 दा तो बाहरों आया ही तो कहिंदा भाजी भी तेरा वीजा लवा दी फ्री जाउन दा वीजा। मैं कहा ठीक है भी पैसे भी नहीं लगने है। उन्हें मेरा वीजा लवाया कह के तो मेरे बाई ने माया वो तो 3 साल का वीजा लगता फ्री जाऊँगा। 3 साल का मेरा वीजा लग गया गया तो हम मैं टाइम बारे तो नहीं पता है 2 साल तो उपर ही हो गया गया। चरणजीत जी जी थोड़ी वीडियो वायरल हुई है उठी वो जो हालात बने ने कि देर पहला बने से 8-9 महीने पहला बन चुके। 8-9 महीनों तो फुटपाथ उत्ते रह रहे थे? नहीं पहले तो किसी बिल्डिंग बिच कदे किते किसी फुटपाथ ते चल जाना कदे दरख्तों थले सो जाना रात नूं दिन रोटी पानी छकना छां लभनी गर्म धुप बड़ी उत्त क्योंकि 8-9 महीनों तो तुहानूं छत नहीं मिली। नहीं परिवार च कौन कौन है जी? मदर फादर साहब तो नहीं है वो रब नूं प्यारे हुए ते 3 सिस्टर आ मैं मेरी वाइफ 2 बच्चे है एक लड़का एक लड़की। उत्थे केड़ियां केड़ियां मुश्किलां दा तुहानूं सामना करना पिया जी? उत्थे तां देखो जी मुश्किलां ही मुश्किलां सी बाहर जदों धुप्पे उत्थे रहना ना बीमारियां लगदियां रोड़ां ते तुरे फिरना लत्तां रह गईयां डिगदे फिरदे ही तां सानूं पुलिस वाले चक के दाखिल कराता। हूँ कभी दिमाग चो गल आती है कि विदेश जाना? दिमाग च तो गल आती है तो हूँ थोड़े ठीक होवे घर भी माता भी मिलना सगा उन्हां दी खातरे सारे की खातर बच्चों की खातरे गए थे भी कमाउन जावां फिर भी जो मौका कित मिल गया तो मैं जावगा जरूर। मतलब कि बाहर जाने का असी हजे भी जाना चाहते हैं इदा के हालात देख। हाँ जी UAE जी है ना ये माड़ी कंट्री नहीं है सही है साढ़े माहौल हालात उस तरह के बन गए कि सानू फुटपाथ पर आना पै गया। तो थोड़े नाल वीजे का हेर फेर होया सीगा कि की कीता सी? नहीं वीजे का कोई हेर फेर नहीं होया मैं किसी को माड़ा नहीं कहना। हर कोई अगे नूं हत्थ पाउंदा मैं कुछ कमाई करा अपने माँ प्यो वास्ते कमा सकां अपने घर वास्ते कमा सकां उही रोजी रोटी वास्ते मैं गया सीगा पर इस माई बैड लक के उत्थे कम नेपरे नहीं चढ़ सकिया तो मेरी ये हालात हो गए मैं रोड ते आ गया। दुबई च कदों ते किवें गए सी? दुबई च तकरीबन मैं 1.5 साल पहला गया सीगा एज ए क्योंकि लाइसेंस मेरे को पहला सीगा ड्राइविंग लाइसेंस एज ए ड्राइवर ही गया सी। मैं दुबई जाण दा कारण की सी? कारण तुहानूं पहले भी दस सकां कि बंदा कमाई वास्ते रोजी रोटी वास्ते जांदा हुण इत्थे इन्नी मतलब जॉब्स ऑफर नहीं हैगियां पर उत्थे जा वैसे पोस्ट ग्रेजुएट हां मैं कोई एडी प्रॉब्लम नहीं पर उत्थे जाके गुरदीप जी कितना
हो गया तो हालात उत्थे किद्दां बन गए? एक्चुअली जिथे गया पहुंचा मैं उत्थे बंदे ने जिन्ना चिर विजिट वीजा सीगा उत्थे मैनूं रखिया, बाद च कहिंदा वी नहीं मैं वीजा नहीं दे सकदा। दुबई च की काम करदे सी, किन्ने पैसे मिलदे सी? एज ए ड्राइवर जॉब सी मेरी, ड्राइवर जॉब सी, 2 महीने उहदी गड्डी चलाई आ ते उहदा वी उहनूं कोई पैसा नहीं दित्ता। किहड़ियां किहड़ियां मुश्किलां दा सामना करना पिया जी? मुश्किल्स पहलां तां आई रोटी दी, ਉਹ ਤਾਂ ਮੈਂ ਜਰ ਗਿਆ ਜਿਸ ਦਿਨ ਪਹਿਲੇ ਤਾਂ ਮੁਸ਼ਕਿਲ ਆਈ। 6 ਦਿਨ ਬਾਅਦ ਸਲਾਰੀਆ ਸਾਹਿਬ ਮੈਨੂੰ ਮਿਲੇ, ਉਹਨਾਂ ਨੇ ਰੋਟੀ ਖਿਲਾਈ। ਵਾਪਸ ਆਉਣ 'ਚ ਕਿੰਨੀ ਕੁ ਦਿੱਕਤ ਹੋਈ? ਵਾਪਸ ਆਉਣ 'ਚ ਦਿੱਕਤ ਜੀ ਸਲਾਰੀਆ ਸਾਹਿਬ ਨੂੰ ਹੋਈ, ਮੈਨੂੰ ਨਹੀਂ ਹੋਈ। ਮੈਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ, ਮੈਨੂੰ ਰੋਟੀ ਪਾਣੀ ਕੱਪੜਾ ਸਾਰੀ ਚੀਜ਼ ਦਿੱਤੀ। ਉਹਨਾਂ ਨੇ ਸਾਰਾ ਮੇਰਾ ਪੇਪਰ ਵਰਕ ਕਰਵਾਇਆ, ਪੇਪਰ ਵਰਕ ਕਰਵਾ ਕੇ ਮੈਨੂੰ ਈਵਨ ਹੁਣ ਵੀ ਜਹਾਜ਼ ਦੇ ਅੰਦਰ ਤੱਕ ਬਿਠਾ ਕੇ ਫਿਰ ਗਏ। ਮਦਦ ਕਿੰਨੇ ਕੀਤੀ ਸੀ ਸਭ ਤੋਂ? ਸਭ ਤੋਂ ਪਹਿਲਾਂ ਇੱਕ ਪਾਕਿਸਤਾਨੀ ਵੀਰ ਸੀਗਾ, ਉਹਨੇ ਪੁੱਛਿਆ ਕਿ ਮੈਂ ਵੀਡੀਓ ਰਿਕਾਰਡ ਕਰ ਸਕਦਾ, ਮੈਂ ਇਹਨੂੰ ਅਪਲੋਡ ਕਰੂੰਗਾ। ਪਰਿਵਾਰ 'ਚ ਕੌਣ ਕੌਣ ਆ? ਪਰਿਵਾਰ 'ਚ ਮੇਰੇ ਫਾਦਰ ਮਦਰ ਆ, ਸਿਸਟਰ ਆ, ਅਤੇ ਬਾਕੀ ਆ ਮੇਰੀ ਫੈਮਿਲੀ ਬੈਠੀ ਹੋਈ ਆ ਸਾਰੀ। ਮੇਰੇ ਚਾਚਾ ਜੀ ਆ, ਮਾਸੀ ਜੀ ਆ, ਛੋਟੇ ਚਾਚਾ ਜੀ ਆ, ਉਹਨਾਂ ਦਾ ਪਰਿਵਾਰ ਆ। ਮੇਰਾ ਬ੍ਰਦਰ ਆ ਸੁਖਜਿੰਦਰ, ਪਲਵਿੰਦਰ। ਹੁਣ ਵੀ ਕੀ ਵਿਦੇਸ਼ ਜਾਣ ਬਾਰੇ ਸੋਚਦੇ ਹੋ? ਜੀ ਬਿਲਕੁਲ, ਕਿਉਂਕਿ ਵਿਦੇਸ਼ ਨਹੀਂ ਗਾ ਮਾੜਾ, ਹਾਲਾਤ ਮਾੜੇ ਹੋ ਸਕਦੇ ਆ, ਵਿਦੇਸ਼ ਮਾੜਾ ਨਹੀਂ ਹੋ ਸਕਦਾ। ਇੱਕ ਛੋਟੀ ਜਿਹੀ ਗੱਲ ਸੀਗੀ ਕਿ ਤੁਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਕਦੀ ਆਪਣੇ ਹਾਲਾਤ ਨਹੀਂ ਦੱਸੇ। ਸਰ ਡੋਰ ਮਾੜੀ ਹੋਵੇ ਤੂੰ ਖਿੱਚੀ ਦਾ ਨਹੀਂ। ਮੰਮੀ ਡੈਡੀ ਮੇਰੇ ਦੋਨੋਂ ਪੇਸ਼ੈਂਟ ਆ, ਫਾਦਰ ਸਾਹਿਬ ਮੰਮੀ ਦੋਨੋਂ ਹਾਰਟ ਪੇਸ਼ੈਂਟ ਆ। ਮੈਂ ਨਹੀਂ ਚਾਹੁੰਦਾ ਇਹਨਾਂ ਨੂੰ ਕੋਈ ਦੁੱਖ ਦੇਣਾ, ਵੀ ਜਿਹੜਾ ਥੋੜ੍ਹਾ ਬਹੁਤਾ ਕਸ਼ਟ ਆ ਝੱਲ ਕੇ ਬਾਅਦ 'ਚ ਰਿਕਵਰ ਹੋ ਜੂਗਾ, ਜੋਬ ਲੱਗ ਗਈ ਤਾਂ ਬੋਲੂ ਸਹੀ। ਇਸ ਕਰਕੇ ਮੈਂ ਘਰੇ ਦੱਸਿਆ ਨਹੀਂ। ਹੁਣ ਤੁਸੀਂ ਪਰਿਵਾਰ 'ਚ ਆ ਗਏ? ਬਿਲਕੁਲ ਜੀ। ਅਤੇ ਕਿੱਦਾਂ ਦਾ ਮਹਿਸੂਸ ਕਰ? ਵੇਖੋ ਜੀ, ਚੰਗਾ ਤਾਂ ਉਸ ਟਾਈਮ ਮਹਿਸੂਸ ਹੋ ਗਿਆ ਜਦੋਂ ਅੰਮ੍ਰਿਤਸਰ ਏਅਰਪੋਰਟ ਉਤਰਿਆ, ਅੱਗੋਂ ਮੇਰੇ ਮਾਮਾ ਜੀ ਮੇਰਾ ਬ੍ਰਦਰ ਨੂੰ ਲੈਣ ਗਏ। ਖੁਸ਼ੀ ਤਾਂ ਉਸ ਟਾਈਮ ਮਹਿਸੂਸ ਹੋ ਗਈ, ਬਸ ਫੋਰਮੈਲਿਟੀਜ਼ ਕਰਦੇ ਕਰਦੇ ਸਾਨੂੰ ਟਾਈਮ ਲੱਗ ਗਿਆ। ਫੋਰਮੈਲਿਟੀਜ਼ ਪੂਰੀਆਂ ਕਰਕੇ ਹੁਣ ਆਪਾਂ ਤੁਹਾਡੇ ਸਾਹਮਣੇ। ਉੱਥੇ PCT ਹਿਊਮੈਨਿਟੀ ਦੇ ਭਾਰਤੀ ਮੈਂਬਰ ਸ਼ੈਰੀ ਕਲਸੀ ਨੇ ਦੱਸਿਆ ਕਿ ਅੱਜ ਅਸੀਂ ਇਹਨਾਂ ਦੋਵਾਂ ਵਿਅਕਤੀਆਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆ ਰਹੇ ਹਾਂ। ਇਹਨਾਂ ਦੀ ਵੀਡੀਓ ਜਦੋਂ ਵਾਇਰਲ ਹੋਈ ਸੀ ਤਾਂ PCT ਹਿਊਮੈਨਿਟੀ ਦੇ ਮੁੱਖ ਸੰਚਾਲਕ ਜੋਗਿੰਦਰ ਸਿੰਘ ਸਲਾਰੀਆ ਨੇ ਤੁਰੰਤ ਆਪਣੀ ਟੀਮ ਭੇਜ ਕੇ ਇਹਨਾਂ ਦੋਨਾਂ ਲੋਕਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਇਹਨਾਂ ਦੀ ਮਦਦ ਕੀਤੀ। ਸਾਡੀ PCT ਹਿਊਮੈਨਿਟੀ ਜਿਹੜੀ ਆ, ਸਾਡੇ ਜਿਹੜੇ ਫਾਊਂਡਰ ਨੇ ਜੋਗਿੰਦਰ ਸਲਾਰੀਆ ਜੀ, ਤਕਰੀਬਨ 18 ਦੇਸ਼ਾਂ ਦੇ ਵਿੱਚ ਕੰਮ ਕਰ ਰਹੀ ਹੈ। ਔਰ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ, ਅਤੇ ਬੇਸਿਕਲੀ ਉਹ ਵੀ ਦੁਬਈ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਇਮੀਡੀਏਟਲੀ ਵੇਖਿਆ ਵੀ ਇਹ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਬੰਦੇ ਨੇ ਅਤੇ ਸੜਕ ਦੇ ਕਿਨਾਰੇ 'ਤੇ ਬੈਠੇ ਨੇ, ਅਤੇ ਉਹਨਾਂ ਨੇ ਫਿਰ ਇਮੀਡੀਏਟਲੀ ਜਿਹੜਾ ਇਹਨਾਂ ਤੱਕ ਪਹੁੰਚ ਕੀਤੀ, ਜਿਹਦੇ ਕਰਕੇ ਉਹ ਵੀਡੀਓ ਦੇ ਵਿੱਚ ਇੱਕ ਇਮੋਸ਼ਨਲ ਜਿਹਨੂੰ ਕਹਿ ਦਈਏ ਜੋ ਹਾਲਾਤ ਸੀ ਉਸ ਟਾਈਮ, ਔਰ ਜੋ ਇਹ ਵੀਰ ਨੇ ਬਿਆਨ ਕੀਤਾ ਸੀ ਵੀ ਇੱਥੋਂ ਤੱਕ ਇਹ ਗੱਲ ਕਹੀ ਵੀ ਮੇਰੇ 'ਤੇ ਗੱਡੀ ਵੀ ਚੜ੍ਹਾ ਦਿੱਤੀ ਸੀ ਕਿਸੇ ਨੇ, ਮੇਰੀ ਬਾਂਹ ਦੇਖ ਲਓ, ਸੋ ਉਹ ਚੀਜ਼ਾਂ ਜਿਹੜੀਆਂ ਸੀ ਨਾ ਬੜੀਆਂ ਭਾਵਕ ਸੀ। ਔਰ ਜਦੋਂ ਵੀਡੀਓ ਜਦੋਂ ਦੇਖੀ ਹੈ ਪਹੁੰਚੀ ਹੈ, ਉਦੋਂ ਰਿਹਾ ਨਹੀਂ ਗਿਆ, ਔਰ ਉਸੇ ਟਾਈਮ ਸਾਡੀ PCT ਹਿਊਮੈਨਿਟੀ ਨੇ ਆਪਣਾ ਵਰਕ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹਨਾਂ ਨੂੰ ਉੱਥੋਂ ਫਿਰ ਜਿੱਥੇ ਹੈਗੇ ਸੀ ਉੱਥੋਂ ਆਪਣੇ ਅੰਡਰ ਇਹਨਾਂ ਨੇ ਆਪਾਂ PCT ਹਿਊਮੈਨਿਟੀ ਨੇ ਲਿਆ ਇਹਨਾਂ ਨੂੰ। ਜਦੋਂ ਇਹ ਅੰਮ੍ਰਿਤਸਰ ਏਅਰਪੋਰਟ 'ਤੇ ਪਹੁੰਚੇ ਸੀਗੇ ਤਾਂ ਤੁਸੀਂ ਉਦੋਂ ਦੇ ਹੀ ਨਾਲ? ਹਾਂਜੀ ਹਾਂਜੀ। ਅਤੇ ਆਪਣੇ ਆਪ 'ਚ ਕਿੱਦਾਂ ਦੇ ਮਹਿਸੂਸ ਹੋ ਰਿਹਾ? ਗੱਲ ਦੱਸਾਂ ਕੀ ਹੈ ਜੀ, ਜੀਣਾ ਅਤੇ ਮਰਨਾ, ਮਰਨਾ ਹਰ ਇੱਕ ਨੇ ਆ ਜੀ, ਪਰ ਅਸਲ ਦੇ ਵਿੱਚ ਜਿਹੜੀਆਂ ਅੱਜ ਜੋ ਆ ਸਾਡੇ ਘਰ ਪਹੁੰਚਦਿਆਂ ਹੀ ਜੋ ਮਾਂ ਦੇ ਦਿਲ ਦੇ ਵਿੱਚੋਂ ਅਸੀਸਾਂ ਨਿਕਲਦੀਆਂ ਨੇ, ਜੋ ਬਾਪ ਨੂੰ, ਜੋ ਇਸ ਪਰਿਵਾਰ ਨੂੰ ਜੋ ਖੁਸ਼ੀ ਦੀ ਲਹਿਰ ਇੱਕ ਮਹਿਸੂਸ ਹੋਈ, ਉਹੀ ਅਸੀਸਾਂ ਜਿਹੜੀ ਸਾਡੀ PCT ਹਿਊਮੈਨਿਟੀ ਜਿਹੜੀ ਆ ਉਹ ਚਾਹੁੰਦੀ ਆ। ਔਰ ਇਹੋ ਇਸੇ ਮੁਕਾਮ 'ਤੇ ਇਸੇ ਕੁ ਦੌੜ ਤੱਕ ਜਿਹੜੀ ਆ ਵੀ ਆਪਾਂ ਚਾਹੁੰਦੇ ਹਾਂ ਵੀ ਜਿੰਨਾ ਕੁ ਵੀ ਹੋ ਸਕੇ ਲੋਕਾਂ ਦੀ ਸੇਵਾ ਕੀਤੀ ਜਾਵੇ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹੁੰਦਾ ਵੀ ਇਹ ਤਾਂ ਵੀਰ ਹੀ ਆਪਣੇ ਜਿਨ੍ਹਾਂ ਦੀ ਵੀਡੀਓ ਵਾਇਰਲ ਹੋ ਗਈ, ਹੋ ਸਕਦਾ ਕਈ ਇਹੋ ਜਿਹੇ ਹੋਰ ਵੀ ਉੱਥੇ ਜਿਹੜੇ ਵਿਚਾਰੇ ਸਾਡੇ ਪ੍ਰਦੇਸ਼ਾਂ ਦੇ ਵਿੱਚ ਰੁਲਦੇ ਹੋਣ, ਨਜ਼ਰ ਆਉਂਦੇ ਹੋਣ,
मैं तुहानू भी बेनती यो करदा वा भी जे कोई इहो जे वीर भरा तरस दे आधार ते रुलदे नज़र आउण ते जरूर, क्योंकि कला बंदा या कली संस्था जिहड़ी है, कली ह्यूमैनिटी जिहड़ी है, नहीं इन्ना पहुँच कर सकती। सो तां सानू रल मिल के सारिआं नूं ਇਹ ਜਿਹੜਾ ਪਹਿਲਕਦਮੀ ਜ਼ਰੂਰ ਚੁੱਕਣੀ ਚਾਹੀਦੀ। ਸ਼ਰੀਕ ਲਾਸਟ ਕੁਐਸਚਨ ਹੈ ਜੀ ਤੁਹਾਡੇ ਨਾਲ। ਹਾਂਜੀ, ਕਿ ਕਿੰਨੀ ਦੇਰ ਦੇ ਵਿੱਚ ਇਹ ਜਿਹੜਾ ਵਾ ਇਹ ਸਾਰਾ ਕੰਮ ਮੁਕੰਮਲ ਹੋਊਗਾ? ਇਹ ਜੀ ਇੱਧਰ ਵੀ ਵੀਰ ਬੈਠੇ ਨੇ ਅਤੇ ਇੱਧਰ ਵੀ ਬੈਠੇ ਨੇ, ਇਹ ਸਾਡੇ ਸਲਾਹੀਆ ਸਾਹਿਬ ਨੇ ਇੰਨੀ ਬੇਨਤੀ ਕੀਤੀ ਸੀ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਆਪਾਂ 2 ਹਫ਼ਤਿਆਂ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਬਿਠਾ ਦੇਵਾਂਗੇ। ਔਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਸਦਕੇ ਅੱਜ 2 ਹਫ਼ਤਿਆਂ ਤੋਂ ਪਹਿਲਾਂ ਹੀ ਇਹ ਜਿਹੜੇ ਵੀਰ ਆ ਆਪਣੇ ਪਰਿਵਾਰ 'ਚ ਬੈਠੇ ਨੇ। ਔਰ ਦੂਸਰਾ ਵੀਰ ਆ ਇਹਦਾ ਵੀ ਹੁਣ ਪਰਿਵਾਰ ਵੇਟ ਕਰ ਰਿਹਾ ਵਾ, ਘਰ ਦੀ ਤਰਾਸ ਦੀ ਹਾਲਾਤ ਸੀ, ਇਹਦੀ ਵੀ ਜ਼ਿੰਮੇਵਾਰੀ ਸਾਡੀ ਲੱਗੀ ਆ ਵੀ ਇਹਨੂੰ ਹੁਣ ਆਪਾਂ ਫਗਵਾੜੇ ਛੱਡਣ ਜਾਣਾ ਜੀ, ਬਸ ਇਹਦਾ ਪਰਿਵਾਰ ਵੇਟ ਕਰ ਰਿਹਾ, ਬਸ ਜਾਣ ਦੀ ਤਿਆਰੀ ਚੱਲ ਜੀ। ਉੱਥੇ ਪੀੜਤ ਗੁਰਦੀਪ ਦੀ ਮਾਂ ਨੇ ਵੀ ਇਸ ਮਾਮਲੇ ਬਾਰੇ ਗੱਲ ਕਰਦਿਆਂ ਕਿਹਾ ਕਿ ਉਹ PCT ਹਿਊਮੈਨਿਟੀ ਦਾ ਦਿਲੋਂ ਧੰਨਵਾਦ ਕਰਦੀ ਹੈ। ਬਹੁਤ ਖੁਸ਼ ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਸ ਪਾਕਿਸਤਾਨੀ ਵੀਰ ਦਾ ਜਿਹਨੇ ਵੀਡੀਓ ਪਾਈ ਅਤੇ ਸਾਡਾ ਬੱਚੇ ਨੂੰ ਇਸ ਤਰ੍ਹਾਂ ਪਤਾ ਲੱਗਾ। ਤਾਂ ਉੱਧਰੋਂ ਸਲਾਰੀਆ ਸਾਹਿਬ ਨੇ ਕੀਤੀ ਮਦਦ, ਸਾਰੇ ਭੈਣ ਭਰਾਵਾਂ ਨੇ ਬਹੁਤ ਮਦਦ ਕੀਤੀ, ਸਾਡੇ ਪਿੰਡ ਵਾਲਿਆਂ ਬੱਚਿਆਂ ਵੀ ਬੜੀ ਮਦਦ ਕੀਤੀ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਡਾ ਬੇਟਾ ਤੁਹਾਡੇ ਕੋਲ ਆ ਗਿਆ? ਬੇਟਾ ਜੀ ਮਾਂ ਪੁੱਤਾਂ ਦਾ ਰਿਸ਼ਤਾ ਹੀ, ਬੇਟਾ ਤਾਂ ਖੁਸ਼ੀ ਤਾਂ ਹੋ ਹੀ ਰਹੀ ਹੈ ਵੀ ਆਪਣਾ ਬੱਚਾ ਘਰ ਆਇਆ, ਜਿਤਨਾ ਦਾ ਵੀ ਹੈਗਾ ਜੀ। ਜ਼ਿਲ੍ਹਾ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਟਰੂ ਸਕੂਪ।